अज असी कपूरथला के भंडारिया वाल खड़े हाँ, जिते सत्तवीं वार एक परिवार के सरपंची की सीट मिली है। तो अज गल करते हैं गोपी आर्यावाल जी। गोपी जी, किस तरह होया कि सत्तवीं वार तुहाडे परिवार जी सरपंची सीट मिली है? देखो जी, ये जिहड़ा सरपंची की इलैक्शन आ, ये पहला तो साढ़े फादर सीगे सरपंच, फिर मदर रहे आ, उस तो बाद पिंड वालियां दे सहयोग दे नाल जिहड़ा कि सरबसंमति दे नाल मैनूं छेवीं बारी मौका दिता गया। तो ऐतकी जिहड़ी वोटिंग हुई आ, इस बारी जिदा असीं इलैक्शन होया तो इलैक्शन दे विच वी सानूं पिंड वालियां दे अपने भैणां भरावां दे सहयोग दे नाल जिहड़ा असीं सत्तवीं वारी फिर सरपंची विच विनर रहे। ਕੱਲੇ ਸਰਪੰਚ ਬਣੇ ਕਿ ਤੁਹਾਡੇ ਪੰਚ ਵੀ ਨਾਲ ਬਣੇ ਆ? ਸਾਡੇ ਮੈਂਬਰ ਪੰਚਾਇਤ ਪੂਰੀ ਬਣੀ ਆ ਜੀ। ਠੀਕ ਹੈ ਜੀ, ਹਾਂਜੀ। ਇੱਡੀ ਵੱਡੀ ਹਨੇਰੀ ਸੀ ਮੌਜੂਦਾ ਪਾਰਟੀ ਦੀ, ਤੁਸੀਂ ਫਿਰ ਵੀ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਹੋ, ਕਿਤੇ ਨਾ ਕਿਤੇ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ? ਦੇਖੋ ਜੀ, ਪਰੇਸ਼ਾਨੀਆਂ ਤਾਂ ਆਉਂਦੀਆਂ ਵਾ, ਬਹੁਤ ਸਾਰੀਆਂ ਆਉਂਦੀਆਂ ਵਾ। ਚਲੋ, ਜਦੋਂ ਪਰੇਸ਼ਾਨੀਆਂ ਵਿੱਚੋਂ ਨਿਕਲਦੇ ਆ ਤਾਂ ਪ੍ਰਮਾਤਮਾ ਉੱਥੇ ਜਿੱਤ ਹਾਸਲ ਕਰਦਾ ਵਾ। ਤੇ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਵੀ ਕੋਈ ਗੱਲ ਨਹੀਂ, ਉਹਨਾਂ ਦੀ ਡਿਊਟੀ ਸੀ, ਉਹਨਾਂ ਦੀ ਗਵਰਨਮੈਂਟ ਸੀਗੀ, ਇੰਨਾ ਕੁ ਕੰਮ ਤਾਂ ਚਲੋ ਬਣਦਾ ਹੀ ਆ। ਤੇ ਚਲੋ ਵੀ ਜਿਹੜੀ ਹੁਣ ਪਿੰਡ ਦੇ ਕੰਮ ਵਾ ਉਹਨਾਂ ਵਿੱਚ ਕੋਈ ਵਿਘਨ ਨਾ ਪਾਇਆ ਕਿ ਜਾਵੇ, ਅਸੀਂ ਜਿਹੜੇ ਕੰਮ ਵਾ ਨਿਰਪੱਖਤਾ ਨਾਲ ਕਰਨਾ ਚਾਹੁੰਦੇ ਆ। ਗੋਪੀ ਜੀ, ਜਦੋਂ ਤੁਸੀਂ ਇਲੈਕਸ਼ਨ ਲੜ ਰਹੇ ਸੀ ਤੁਹਾਡੇ ਪਰਿਵਾਰ 'ਚ, ਹੁਣ ਪਿੱਛੇ ਜੇ ਤੁਹਾਡੇ 'ਤੇ ਝੂਠੇ ਐਲੀਗੇਸ਼ਨ ਵੀ ਲਾਈਏ, ਕਾਫੀ ਵੀਡੀਓ ਵੀ ਵਾਇਰਲ ਕਰਦੇ ਸੀਗੇ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਉੱਤੇ? ਦੇਖੋ ਜੀ, ਜਿਹੜੀ ਪੰਚਾਇਤ ਦੀਆਂ ਇਲੈਕਸ਼ਨਾਂ ਹੁੰਦੀਆਂ ਵਾ, ਇਹ ਜਿਹੜੀਆਂ ਵਾ ਇਹ ਅਮਨ ਅਮਾਨ ਨਾਲ ਹੋਣੀਆਂ ਚਾਹੀਦੀਆਂ ਵਾ। ਠੀਕ ਹੈ ਜੀ, ਐਲੀਗੇਸ਼ਨ ਜਿਹੜੇ ਲਾਉਣੇ ਉਹਨਾਂ ਨੇ ਲਾਇਆ ਸੀਗਾ ਪਰ ਉਹ ਸਾਬਿਤ ਨਹੀਂ ਹੋਏ। ਤੇ ਚਲੋ, ਸਾਡੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀਗੇ ਉਹਨਾਂ ਨੇ ਜੋ ਫੈਸਲਾ ਆਇਆ ਉਹਨਾਂ ਦੇ ਹੱਥ ਵਿੱਚ ਉਹਨਾਂ ਨੇ ਬਿਲਕੁਲ ਨਿਰਪੱਖਤਾ ਦੇ ਨਾਲ ਫੈਸਲਾ ਕੀਤਾ। ਤੇ ਜਿਹੜਾ ਲੋਕਾਂ ਦਾ ਫਤਵਾ ਦਿੱਤਾ ਵੀ ਲੋਕ ਜਿਹਨੂੰ ਜਿਤਾ ਕੇ ਲਿਆਉਣਗੇ ਉਹ ਹੀ, ਇਹ ਜਿਹੜਾ ਵਾ ਸਾਰੀ ਜਨਤਾ ਦਾ ਫਤਵਾ ਵਾ ਤੇ ਸਾਡੇ ਜਿਹੜਾ ਵੀ ਉਹ ਸਾਰਿਆਂ ਨੂੰ ਮੰਨਣਾ ਪੈਂਦਾ ਹੈ। ਗੋਪੀ ਜੀ, ਪਿਛਲੇ ਦੌਰਾਨ ਤੁਸੀਂ ਪਿੰਡ ਦੇ ਕੀ ਵਿਕਾਸ ਕਾਰਜ ਕੀਤੇ ਆ ਤੇ ਕਿੰਨੇ ਵਿਕਾਸ ਕਾਰਜ ਅਧੂਰੇ ਆ ਜਿਹੜੇ ਹੁਣ ਤੁਸੀਂ ਪੂਰੇ ਕਰੋਗੇ? ਜਦੋਂ ਨਾ ਮੈਂ ਸਰਬਸੰਮਤੀ ਨਾਲ ਸਰਪੰਚ ਬਣਿਆ ਤਾਂ ਮੇਰੀ ਅਜੀਤ ਵੈਬ ਟੈਬ ਤੇ ਜਿਹੜੀ ਇੰਟਰਵਿਊ ਹੋਈ ਤੇ ਉਹਦੇ ਵਿੱਚ ਮੈਂ 5 ਕੰਮ ਗਿਣਾਏ ਸੀਗੇ, ਜਿਹਦੇ ਵਿੱਚ ਪਿੰਡ ਵਿੱਚ ਪਾਰਕ ਬਣਾਉਣਾ ਤੇ ਛੱਗਣ ਦੇ ਪਾਣੀ ਦਾ ਨਿਕਾਸ ਕਰਕੇ ਛੱਪੜ ਦਾ ਜਿਹੜਾ ਪਾਣੀ ਆ ਡੀ ਵਾਟਰਿੰਗ ਕਰਕੇ ਖੇਤਾਂ ਨੂੰ ਸਿੰਚਾਈ ਵਾਸਤੇ ਦੇਣਾ ਤੇ ਪਿੰਡ ਵਿੱਚ ਇੱਕ ਮੈਰਿਜ ਪੈਲੇਸ ਬਣਾਉਣਾ। ਤੇ ਉਸ ਤੋਂ ਇਲਾਵਾ ਜਿੱਦਾਂ 5-5 ਮਰਲੇ ਦੇ ਪਲੋਟ ਜਿਹੜੇ ਆ ਉਹ ਦਿੱਤੇ ਗਏ। ਤੇ ਜਿਵੇਂ ਹੁਣ ਚਲੋ ਬਾਕੀ ਕੰਮ ਰੂਟੀਨ ਦੇ ਆ, ਜਿਹੜੇ ਪਿੰਡ ਦੀ ਫਿਰਨੀ ਹੋਈ ਇਹ ਚੀਜ਼ਾਂ ਹੋਏ, ਇਹ ਜਿਹੜੇ ਰੂਟੀਨ ਦੇ ਕੰਮ ਉਹ ਮੈਂ ਨੇਪਰੇ ਚੜੇ ਆ ਜੀ। ਹੁਣ ਤੁਸੀਂ, ਤੁਹਾਨੂੰ ਸਰਪੰਚੀ ਦੀ ਸੀਟ ਮਿਲੀ ਆ, ਤੁਸੀਂ ਪਿੰਡ ਵਾਸੀਆਂ ਦਾ ਧੰਨਵਾਦ ਕੀ ਕਹਿਣਾ ਚਾਹੋਗੇ? ਦੇਖੋ ਜੀ, ਮੇਰੇ ਜਿਹੜੇ ਭੈਣ ਭਰਾ ਸਾਰੇ ਆ, ਇਹ ਉਹਨਾਂ ਦੀ ਜਨਤਾ ਦਾ ਫੈਸਲਾ ਵਾ, ਉਹਨਾਂ ਦੀ ਹੀ ਨਾਲ ਸਾਨੂੰ ਸੇਵਾ ਦਾ, ਮੈਂ ਸਰਪੰਚੀ ਨਹੀਂ ਕਹਿ ਸਕਦਾ, ਇਹ ਸਾਨੂੰ ਸੇਵਾ ਦਾ ਮੌਕਾ ਦਿੱਤਾ। ਅਸੀਂ ਜਿਹੜਾ ਦਿਨ ਰਾਤ ਸੇਵਾ ਕਰਦੇ ਹਾਂ ਜਾਂ ਅੱਜ ਜੋ ਵੋਟਾਂ ਮਿਲੀਆਂ ਵਾ ਇਹ ਉਸ ਆਧਾਰ 'ਤੇ ਮਿਲੀਆਂ, ਕੰਮ ਦੇ ਆਧਾਰ 'ਤੇ ਮਿਲੀਆਂ। ਅਤੇ ਇਹ ਜਿਹੜੇ ਮੇਰੇ ਭੈਣਾਂ ਭਰਾਵਾਂ ਨੇ ਜਿਹੜਾ ਸਾਡੀ ਮਦਦ ਕੀਤੀ ਆ ਜਾਂ ਵੋਟਾਂ ਵਿੱਚ ਸਾਨੂੰ ਫਤਵਾ ਦਿੱਤਾ ਵਾ, ਇਹ ਸਾਰੇ ਕੰਮਾਂ ਦੇ ਆਧਾਰ 'ਤੇ ਹੀ ਸਾਨੂੰ ਦੁਬਾਰਾ ਸਰਪੰਚ ਚੁਣਿਆ ਗਿਆ। ਮਨਪ੍ਰੀਤ ਕੌਰ, ਤੁਸੀਂ ਆਰੀਆਵਾਲ ਪਿੰਡ ਦੇ ਨਵੇਂ ਸਰਪੰਚ ਬਣੇ ਹੋ, ਕੀ ਕਹਿਣਾ ਚਾਹੁੰਦੇ ਹੋ? ਮੈਂ ਪਹਿਲੀ ਗੱਲ ਤਾਂ ਸਾਰੇ ਪਿੰਡ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਸਰਪੰਚੀ ਦਾ ਮੌਕਾ ਦਿੱਤਾ। ਬਾਕੀ ਜਿਹੜੇ ਕੰਮ ਰਹਿ ਗਏ ਆ ਉਹ ਹੁਣ ਅਸੀਂ ਕਰਾਂਗੇ। ਅਤੇ ਪਹਿਲਾਂ ਮੇਰੇ ਫਾਦਰ ਇਨ ਲੋ ਸੀ, ਫਿਰ ਮਦਰ ਇਨ ਲੋ ਸੀ, ਫਿਰ ਮੇਰੇ ਦੇਵਰ ਸਾਹਿਬ ਸੀ, ਹੁਣ ਮੈਨੂੰ ਮੌਕਾ ਦਿੱਤਾ ਪਿੰਡ ਦੇ ਸਹਿਯੋਗ ਦੇ ਨਾਲ। ਹੁਣ ਮੈਂ ਬਹੁਤ ਸਾਰਿਆਂ ਦਾ ਪਿੰਡ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ। ਹੁਣ ਤੁਹਾਨੂੰ ਲੱਗ ਰਿਹਾ ਕਿ ਪਹਿਲਾਂ ਤੁਹਾਡੇ ਸਹੁਰਾ ਸਾਹਿਬ ਸੱਸ ਫਿਰ ਦਿਓਰ, ਹੁਣ ਤੁਹਾਨੂੰ ਕੋਈ ਜ਼ਿੰਮੇਵਾਰੀ ਮਿਲੀ ਆ, ਤੁਹਾਡੇ ਦੇਖੋ ਕਾਫੀ ਭਾਰ ਪਿਆ ਮੋਢਿਆਂ ਤੇ, ਕਿ ਇਹਨਾਂ ਤੋਂ ਵਧੀਆ ਕੰਮ ਕਰਕੇ ਦਿਖਾਣਾ। ਹਾਂਜੀ ਹਾਂਜੀ, ਜ਼ਰੂਰ, ਤਾਂ ਹੀ ਅਗਲੀ ਵਾਰੀ ਤੁਹਾਨੂੰ ਚੁਣਿਆ ਜਾਵੇ। ਜਿਹੜੇ ਪਿੰਡ ਦੇ ਹੁਣ ਕੰਮ ਰਹਿ ਗਏ ਆ ਹੁਣ ਅਸੀਂ ਉਹ, ਹਾਂਜੀ ਉਹ ਕੰਮ ਪੂਰੇ ਕਰਾਂਗੇ। ਤੇ ਤੁਹਾਡੇ ਨਾਲ ਜਿਹੜੇ ਪੰਚ ਸੀਗੇ ਉਹਨਾਂ ਦਾ ਕੀ ਰਿਜ਼ਲਟ ਆਇਆ? ਉਹ ਸਾਰੇ ਸਾਡੇ ਨਾਲ ਨੇ, ਸਾਰੇ ਮੈਂਬਰਾਂ ਨੇ ਜਿੱਤ ਪ੍ਰਾਪਤ ਕੀਤੀ। ਕੋਈ ਪਿੰਡ ਦਾ ਮੇਨ ਕੰਮ ਜਿਹੜਾ ਤੁਸੀਂ ਕਰਨਾ ਚਾਹੁੰਦੇ, ਤੁਹਾਡਾ ਜਿਹੜਾ ਸੁਪਨਾ ਹੋਵੇ ਸਾਰੇ ਪਿੰਡ ਦਾ ਕਿ ਆਹ ਕੰਮ ਅਸੀਂ ਕਰ ਦਈਏ ਤੇ ਸਾਡਾ ਪਿੰਡ ਦਾ ਵਾਸੀਆਂ ਦਾ ਫਾਇਦਾ ਹੋ ਜਾਵੇ? ਮੇਰੇ ਫਾਦਰ ਸਾਹਿਬ ਪਲਾਟ ਦੇ ਕੇ ਗਏ ਸੀ, ਉਹਨਾਂ ਨੇ ਕਿਹਾ ਸੀਗਾ ਕਿ ਉਹਨਾਂ ਨੂੰ ਅਸੀਂ ਉੱਥੇ ਹੁਣ ਘਰ ਬਣਾ ਕੇ ਦੇਵਾਂਗੇ। ਹਾਂਜੀ, ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ। ਕਿੱਥੇ ਰਹਿਣ ਵਾਲੇ ਹੋ? ਆਰੀਆਵਾਲ ਦੇ ਜੀ। ਪਿੰਡ ਆਰੀਆਵਾਲ 'ਚ ਤੁਹਾਡੇ ਨਵੇਂ ਸਰਪੰਚ ਬਣੇ, ਨਵੀਂ ਪੰਚਾਇਤ ਬਣੀ ਹੈ। ਹਾਂਜੀ, ਤੁਹਾਨੂੰ ਕੀ ਉਹਨਾਂ ਤੋਂ ਉਮੀਦਾਂ, ਕੀ ਤੁਹਾਡੀਆਂ ਮੰਗਾਂ ਵਾ? ਸਾਨੂੰ ਬਹੁਤ ਉਮੀਦਾਂ ਜੀ, ਇਹ ਬਹੁਤ ਖਰੇ ਉਤਰੇ ਅੱਗੇ ਵੀ ਜੀ। ਪਿੰਡ ਵਿੱਚ ਪੈਲਸ ਬਣਾਇਆ, ਛੱਪੜ ਦੀ ਤਿਆਰੀ ਐਨ ਮੁਕੰਮਲ ਕੀਤੀ ਭਾਜੀ ਨੇ। ਠੀਕ ਹੈ ਜੀ। ਫੈਰਨੀ ਪਿੰਡ ਦੀ ਬਹੁਤ ਵਧੀਆ ਬਣਾਈ ਹੈ ਜੀ, 84 ਕਲੋਨੀਆਂ ਕੱਟ ਕੇ ਦਿੱਤੀਆਂ ਜੀ, ਉਹ ਵੀ ਹਰੇਕ ਨੂੰ ਇੰਤਕਾਲ ਚੜਾ ਕੇ ਦਿੱਤੇ ਆ ਜੀ।
ਹਾਂਜੀ ਬਹੁਤ ਵਧੀਆ ਜੀ ਬਹੁਤ ਫਾਇਦੇਮੰਦ ਹੈ ਸਾਨੂੰ ਇਹ ਬੰਦੇ ਇਸ ਤੋਂ ਇਲਾਵਾ ਕੋਈ ਕੰਮ ਅਧੂਰੇ ਵੀ ਪਏ ਹੋਣੇ ਆ ਅਧੂਰੇ ਜੀ ਇੱਕ ਫੈਰਨੀ ਰਹਿੰਦੀ ਹੈ ਇੱਧਰ ਦੀ ਬਣਨ ਵਾਲੀ ਠੀਕ ਹੈ ਉਹ ਇੱਕ ਦੀ ਭਾਜੀ ਕਹਿੰਦੇ ਬਣਾਵਾਂਗੇ ਆਪਾਂ ਹਾਂਜੀ ਤੇ ਉਦਾਂ ਇਹ ਪਰਿਵਾਰ ਤੁਹਾਡੇ ਪਿੰਡ ਵਾਲਾ ਦੇ ਆਉਂਦਾ ਕੰਮ ਸੁੱਖ ਤੁਰ ਕੇ ਰਾਤ ਨੂੰ ਰੱਖਦੇ ਹਾਂਜੀ ਠੀਕ ਹੈ ਜੀ ਹੋਰ ਕੁਝ ਤੁਸੀਂ ਕਹਿਣਾ ਚਾਹੁੰਦੇ ਨਹੀਂ ਜੀ ਬਸ ਬਹੁਤ ਵਧੀਆ ਹੈ ਜੀ ਸਾਨੂੰ ਵਧੀਆ ਜੀ ਮੌਕੇ ਤੇ ਕੰਮ ਆਉਂਦੇ ਆ ਅੱਧੀ ਰਾਤ ਇਹਨਾਂ ਨੂੰ ਆਵਾਜ਼ ਮਾਰਦੇ ਆ ਮਿੰਟ ਚ ਆ ਜਾਂਦੇ ਸਾਡੇ ਕੋਲ ਠੀਕ ਹੈ ਜੀ ਹਾਂਜੀ ਤੁਹਾਡਾ ਮੇਰਾ ਦਰਬੀਰ ਸਿੰਘ ਹੈ ਜੀ ਪਿੰਡ ਆਰੀਆਵਾਲ ਦੇ ਨਵੇਂ ਸਰਪੰਚ ਬਣੇ ਹੋ ਕਿਸ ਤਰ੍ਹਾਂ ਦੇਖਦੇ ਤੁਸੀਂ ਬਹੁਤ ਵਧੀਆ ਜੀ ਇੱਕ ਵੀ ਪਹਿਲਾਂ ਤੋਂ 25-30 ਸਾਲ ਤੋਂ ਸਰਪੰਚੀ ਕਰਦੇ ਆ ਠੀਕ ਹੈ ਜੀ ਤੇ ਪਿੰਡ ਦੇ ਬਹੁਤ ਕੰਮ ਕੀਤੇ ਆ ਹਾਂਜੀ ਯਾਨੀ ਕਿ ਪਿੰਡ ਵਾਲੇ ਸਹਿਮਤ ਆ ਨਾਲ ਹਾਂਜੀ ਹਾਂਜੀ ਪਿੰਡ ਦੇ ਸਾਰੇ ਸਹਿਮਤੀ ਨਾਲ ਇਹ ਸਰਪੰਚ ਬਣਾਇਆ ਜੀ ਤੇ ਪਿਛਲੇ ਜਿਹੜਾ ਦੇ ਵਿਕਾਸ ਕਾਰਜ ਪੂਰੇ ਕਰਾਏ ਪਿੰਡ ਦੇ ਬਹੁਤ ਕੰਮ ਕੀਤੇ ਆ ਜੀ ਤੇ ਕੋਈ ਧੂਰਾ ਵੀ ਰਹਿ ਗਿਆ ਹੋਣਾ ਉਹ ਜਿਹੜੇ ਰਹਿੰਦਾ ਉਹ ਮਾੜਾ ਮੋਟਾ ਹੁਣ ਹੋਊਗਾ ਪੂਰਾ ਯਾਨੀ ਕਿ ਤੁਹਾਡੀ ਪਿੰਡ ਦੇ ਕਸੋਟੀ ਦੇ ਗੋਪੀ ਆਰੀਆਵਾਲ ਦਾ ਪਰਿਵਾਰ ਸਹੀ ਉਤਰਿਆ ਵਾ ਹਾਂਜੀ ਹਾਂਜੀ ਬਹੁਤ ਵਧੀਆ ਜੀ ਤੇ ਹੁਣ ਤੁਸੀਂ ਕੀ ਉਮੀਦ ਰੱਖਦੇ ਹੋ ਉਹਨਾਂ ਤੋਂ ਬਸ ਇਹੋ ਜਿਹੜੇ ਕੰਮ ਅਧੂਰੇ ਰਹਿ ਗਏ ਥੋੜੇ ਬਾਲੇ ਉਹ ਪੂਰੇ ਕੀਤੇ ਜਾਣ ਤੇ ਦੱਸ ਸਕਦੇ ਕਿਹੜੇ ਕੰਮ ਪੈਂਡਿੰਗ ਆ ਬਸ ਤਕਰੀਬਨ ਤਾਂ ਹੋਏ ਹੀ ਆ ਕੋਈ ਮਾੜਾ ਮੋਟਾ ਹੋਊਗਾ ਸਾਡੀ ਇੱਕੋ ਫਿਰਨੀ ਰਹਿੰਦੀ ਆ ਬਸ ਅਪਾਰ ਨੇ ਉਹਦੀ ਪੱਕੀ ਹੋਣੀ ਆ ਹਾਂਜੀ ਹਾਂਜੀ ਬਸ ਉਹੀ ਰਹਿ ਗਈ ਠੀਕ ਕੁੱਲ ਮਿਲਾ ਕੇ ਪਿੰਡ ਦੇ ਵਿਕਾਸ ਕਾਰਜ ਸੰਪੂਰਨ ਨਹੀਂ ਆ ਹਾਂਜੀ ਹਾਂਜੀ ਠੀਕ ਹੈ ਸਾਰੇ ਕੰਮ ਹੋਏ ਹੋਏ ਧੰਨਵਾਦ